मेरे सारे व्यूवर्स नू मेरे वालों प्यार भरी सत श्री अकाल। मैं शरणदीप कौर वर्किंग वूमन स्टोरी चैनल ते तुहाडा बहुत बहुत स्वागत है जी। ते हुण अज आपां चल रहे हैं गुलमार्ग नू। गुलमार्ग दे रस्ते जी पहला असीं थोड़ा जिहा चले ते नाल दी नाल आपां ब्रेकफास्ट वास्ते रुक गए इत्थे होटल च। इत्थे करांगे असीं आलूआं दे परौंठे दा ब्रेकफास्ट, नाल लवांगे चाह ते काफ़ी तले हुए परौंठे सीगे ते है वी ब्रेकफास्ट ही पर फिर भी सी सफर दे विच जी है ना। कार नहीं चढ़ना अपन चढ़ाई ते चढ़ना है, खाना घट खाए एक ही खाता जाए। वैसे मैं तले जे वाले तो तले जी वाले ने परौंठे खा के असीं इत्थे चाह ली। चाह पी के फिर असीं नाल दी नाल बस अगे चल पे गुलमार्ग वास्ते। ये गुलमार्ग के रस्ते का व्यू आ, बहुत सोहना है। तुसी देखो गुलमार्ग बहुत ज़्यादा सोहना है। इत्थे मीह बहुत ज़्यादा पैंदा, ग्रीनरी बहुत ज़्यादा। जे तुहानू मेरी वीडियो पसंद आउंदी तो वीडियो लाइक करया करो जी, शेयर करया करो जी। तो जे तुसी मेरे चैनल पर नवे हो तो प्लीज़ मेरे चैनल में सबसक्राइब कर लो जी। तो चलो आपां हुण सारे गुलमार्ग की सैर करवानी है तुहानू। गुलमार्ग वेखण च जिहड़ा नाम तो ही पता लगता है भी एक गुलदस्ते वांगू गुलमार्ग है ना, भी बहुत सोहना सीगा उहदा व्यू ते ग्रीनरी बहुत ज़्यादा सी। आ रस्ते विच भी देखो किन्नी ग्रीनरी है, तो गुलमार्ग तो बहुत ज़्यादा ग्रीनरी है। तो इत्थे आपां अगे जा रहे हैं क्योंकि सारी टिकट तो सी 1 बजे की, पर असीं इत्थों टाइम नाल ही चल पे सी। तो बदल भी वेखो जिवें जिवें असीं उपर जाई जांदे सीगे बारिश वाला मौसम हो गया सीगा ते व्यू ठंडा हो गया सी, यानी कि बहुत ज़्यादा ठंडा तो है नहीं सी लगती, बस वैसे ठंडा सीगा इत्थे जिहड़ा मौसम। पर असीं तो कोटियां काटियां नहीं पाईआं, सानूं तो इन्नी ठंड नहीं लगती सी। इत्थे रस्ते दे विच रुके सी असीं सिर्फ फोटोग्राफी लई ते फिर अगे चल पे। तो ये देखो जोड़े घोड़े खच्चर उत्थे जोड़े उपर लैके जाते हैं ना, वो इतों ही कह लग जाते भी इतने तुम भी राइड करो, पर असी इतने नहीं, सानू आए से सोनमार्ग जाके ही घोड़िया चढ़ाँगे उतों के रस्ते। तो इतने सानू आए थे भी असी गंडोला राइड करांगे। तो हूँ आप अगे जाने इतने गड्डी तो रा रस्ते ही रोक लैनगे तो फिर उपर उत्तों असी गां फिर जाने के पैदल ही जावांगे। तो वैसे जो जा सकते हो तुसी उत्थे उन कहिंदे खच्चरां घोड़े सारा कुछ हुंदा उत्थे, उहनां ते भी जा सकते हो। तो वह घोड़े कहिंदे ने, वैसे कई कह देंदे खच्चरां, कोई कहिंदे घोड़े आ, पहाड़ी घोड़े ने, वह पहाड़ी घोड़ियां ते अगे जांदे ने। तो इत्थे बस बाजार जां मार्केट टाइप आई तो गड्डी इत्थे रुक जूगी, अगे गड्डी नहीं जान देंदे। वापसी तो असी गड्डी नूं बुला लिया सीगा, पर जदों असी जांदे सी उदों गड्डी रुकी गई सी, प्राइवेट गड्डी अगे जा रही सी। तो ड्राइवर कह रहा सीगा कि नहीं, इह गड्डी फिर उत्ते जाके जाम लग जांदा, वी इत्थे रोकणी पऊगी। उहने इत्थे रोक ली, तो असी इत्थों रुक के ते नाल ही सामने ही हैगी सीगे कोट वगैरह जां शूज वगैरह लैंदे सीगे दुकान, वो सानू ड्राइवर ने दसता सीगा। तो असी उत्थों लवांगे कोट ते नाले लवांगे शूज, पर असी शूज नहीं लाए, शूज खुले होंदे, तुरना बहुत औखा क्योंकि हुण इन्ना बर्फ वगैरह तो हुंदी नहीं, गर्मी का मौसम आ। तो इस करके सानू आए सीगे भी उन्हां शूज नाल सानू तुरिया भी नहीं जाना, असी कल्ले कोट ही लाए इत्थों। असी इतों कल कोट लै ले तो बस फिर हम असी अगे जाने, शूज वगैरह साढ़े चो किसी ने भी नहीं लाए। तो कोटा का भी रेट बहुत ज़्यादा मंगते ने, बाद दे विच एसी पनी 100-150 दे कोट लै लिया सीगा, तो जो मंगते ने उदो बहुत ज़्यादा रेट मंगते हैं। बस ऐ हरेक चीज़ से ना बहुत ज़्यादा रेट पहले दसते हैं, तो फिर उदो बाद अद्ध जे च निबड़ जाती है गल। तो इतने असी तुर के चले गए, असी बहुत ही दूर नहीं सी, असी नाले रस्ते का इंजॉय किया, तो नाले असी उत्थे जिथे टिकट मिलनी सी गंडोला राइड की, तो उत्थे असी चले गए। तो हुण असी रस्ते का व्यू देखो कितना सोहना, तो बस थोड़ी जी चढ़ाई करके आपां नूं थोड़ा जिहा थोड़ी जिही चढ़ाई भी कदे चढ़ी नहीं, तो थोड़े चढ़नी आपां नूं ऐं लगदा भी थक जे गए। पर आ देखो गड्डियां बहुत जा रही सी अगे, पर असी तुर के ही गए, तो वापसी के लिए असी गड्डी उत्थी बुलानी सी। तो रस्ते दे विच मैं नाले तो रस्ते दे भी वीडियो बनाई जी, बहुत सोहना सी। तो उपर असमान च बदल, इतने वार बार मीह पई जांदा सी, वार बार
ਰੁਕ ਜਾਂਦਾ ਸੀ, 2 ਮਿੰਟ ਬਾਅਦ ਮੀਂਹ ਪੈ ਜਾਂਦਾ ਸੀ, 2 ਮਿੰਟ ਬਾਅਦ ਰੁਕ ਜਾਂਦਾ ਸੀ, ਅਤੇ ਇੱਥੇ ਫਿਰ ਸਾਡਾ ਫੋਟੋ ਸੈਸ਼ਨ ਸ਼ੁਰੂ ਹੋ ਗਿਆ ਕਿਉਂਕਿ ਪਿੱਛੇ ਵਿਊ ਜਿਹੜਾ ਬਹੁਤ ਸੋਹਣਾ ਸੀ। ਅਤੇ ਫਿਰ ਅਸੀਂ ਫਿਰ ਅੱਗੇ ਚੱਲ ਪਿਆ, ਦੇਖੋ ਇਹ ਪਹਾੜੀ ਘੋੜਿਆਂ 'ਤੇ ਵੀ ਲੋਕ ਜਾਂਦੇ ਨੇ, ਨਾਲੇ ਨਾਲ ਇੰਜੋਏ ਕਰਦੇ ਨੇ ਰਸਤੇ ਦਾ। ਅਤੇ ਉੱਥੇ ਵੀ ਕਿਉਂਕਿ ਗੁਲਮਾਰਗ ਬਹੁਤ ਵੱਡਾ, ਕਈ ਵਾਰ ਆਪਣੇ ਕੋਲ ਤੁਰ ਕੇ ਨਹੀਂ ਘੁੰਮਿਆ ਜਾਂਦਾ, ਤਾਂ ਉੱਥੇ ਵੀ ਘੋੜਿਆਂ 'ਤੇ ਲੋਕ ਵੀ ਆਸੇ ਪਾਸੇ ਘੁੰਮ ਲੈਂਦੇ ਨੇ, ਅਤੇ ਵੈਸੇ ਨਾਲੇ ਸ਼ੌਂਕ ਪੂਰਾ ਆ ਜਾਂਦਾ। ਪਰ ਸਾਨੂੰ ਐਂ ਸੀ ਅਸੀਂ ਸੋਮਮਾਰਗ ਵੀ ਜਾਣਾ ਸੀ, ਅਸੀਂ ਕਿਹਾ ਵੀ ਕੱਲ੍ਹ ਅਸੀਂ ਜਿਹੜਾ ਹੈਗਾ ਉਹ ਘੋੜਿਆਂ 'ਤੇ ਚੜਾਂਗੇ, ਅਤੇ ਫਿਰ ਅਸੀਂ ਅੱਗੇ ਸੋਮਮਾਰਗ ਵੀ ਜਾਣ ਵਾਸਤੇ ਸਾਨੂੰ ਚੜ੍ਹਨਾ ਹੀ ਪੈਣਾ। ਅਤੇ ਇੱਥੇ ਸਾਨੂੰ ਐਂ ਸੀਗਾ ਵੀ ਅਸੀਂ ਘੋੜਿਆਂ 'ਤੇ ਨਹੀਂ ਚੜ੍ਹਦੇ, ਪਰ ਸ਼ੁਰੂ ਤੋਂ ਹੀ ਜਾ ਕੇ ਮਗਰ ਲੱਗ ਜਾਂਦੇ ਵੀ ਤੁਸੀਂ ਵੀ ਘੋੜਿਆਂ 'ਤੇ ਜਾਓ, ਘੋੜਿਆਂ 'ਤੇ ਜਾਓ, ਬਹੁਤ ਦੂਰ ਆਏ ਹਾਂ। ਪਰ ਇੰਨਾ ਦੂਰ ਨਹੀਂ ਸੀ, ਅਸੀਂ ਤੁਰ ਕੇ ਹੀ ਚਲੇ ਗਏ। ਅਤੇ ਇਹ ਦੇਖੋ ਸਾਹਮਣੇ ਜਿਹੜੀ ਬਿਲਡਿੰਗ ਆ, ਇੱਥੇ ਲੱਗੂਗੀ ਹੁਣ ਲਾਈਨ, ਕਿਉਂਕਿ ਲਾਈਨਾਂ ਅਸੀਂ ਪਹਿਲਾਂ ਵੀ ਦੇਖਿਆ ਸੀ, ਬਹੁਤ ਜ਼ਿਆਦਾ ਰਸ਼ ਹੁੰਦਾ, ਲਾਈਨਾਂ ਵੱਡੀਆਂ ਲੱਗ ਜਾਂਦੀਆਂ, ਤਾਂ ਹੀ ਅਸੀਂ ਪਹਿਲਾਂ ਆਏ ਸੀਗੇ। ਅਤੇ ਇੱਥੇ ਜਾ ਕੇ ਅਸੀਂ ਲਾਈਨ 'ਚ ਲੱਗ ਗਏ ਰਹੇ, ਘੱਟੋ ਘੱਟ 1.5 ਤੋਂ 2 ਘੰਟੇ ਸਾਨੂੰ ਲਾਈਨ ਦੇ ਵਿੱਚ ਲੱਗ ਗਏ। ਅਤੇ ਅਸੀਂ ਅੱਗੇ ਜਾ ਕੇ ਲਾਈਨ 'ਚ ਲੱਗ ਗਏ, ਅਤੇ ਲਾਈਨਾਂ ਵੀ ਤੁਹਾਨੂੰ ਦਿਖਾਉਣੀਆਂ ਕਿੰਨੀਆਂ ਕਿੰਨੀਆਂ ਲੰਬੀਆਂ। ਬਹੁਤ ਜ਼ਿਆਦਾ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸੀ ਜਾਂਦੇ ਨੂੰ, ਉਹ ਨਾ ਉੱਥੇ ਵੀ ਜਿਵੇਂ ਥੱਲੜੀ ਫਲੋਰ ਤੋਂ ਹੀ ਲਾਈਨ ਲੱਗਦੀ ਸੀਗੀ, ਅਤੇ ਉੱਪਰਲੀ ਫਲੋਰ 'ਤੇ ਵੀ ਆਈ ਹਾਂ। ਅਤੇ ਆਹ ਜਿਹੜੇ ਵਿੱਚ ਬਣੇ ਹੋਏ ਨੇ, ਇਹ ਅਸੀਂ ਥੋੜ੍ਹਾ ਚਿਰ ਬਹਿ ਗਏ ਸੀ ਲਾਈਨ 'ਚੋਂ ਨਿਕਲ, ਕਿਉਂਕਿ ਥੱਕ ਵੀ ਜਾਈਦਾ ਇੰਨੇ ਘੰਟੇ ਲਗਾਤਾਰ ਖੜ੍ਹਨਾ, ਅਤੇ ਕਪਲ ਇਕੱਲੇ ਹੀ ਖੜ੍ਹਾ ਸੀਗਾ, ਅਤੇ ਵਿੱਚੋਂ ਵਿੱਚ ਅਸੀਂ ਵਾਰੀ ਵਾਰੀ ਨਾਲ ਖੜ੍ਹ ਜਾਂਦੇ ਸੀ, ਵਾਰੀ ਵਾਰੀ ਨਾਲ ਸਾਈਡ 'ਤੇ ਬੈਂਚ ਵੀ ਲੱਗੇ ਸੀ, ਆਪਾਂ ਬਹਿ ਵੀ ਸਕਦੇ ਹਾਂ। ਹੁਣ ਦੇਖੋ ਥੱਲੇ ਦੇਖੋ ਕਿੰਨੀ ਲਾਈਨ ਆ, ਅਤੇ ਉੱਪਰ ਤੱਕ ਐਂ ਉਹ ਉੱਥੋਂ ਲੈ ਕੇ ਵਾਪਸ ਜਾਊਗੀ। ਅਤੇ ਉਹਨਾਂ ਨੇ ਜਿਗ ਜੈਗ ਐਵੇਂ ਲਾਈਨ ਬਣਾਈ ਸੀ ਤਾਂ ਕਿ ਸਾਰੇ ਲਾਈਨ ਦੇ ਵਿੱਚ ਖੜ੍ਹੇ ਹੋ ਜਾਣ, ਜੇ ਬਿਲਕੁਲ ਸਿੱਧੀ ਲੰਬੀ ਲਾਈਨ ਲਾਉਂਦੇ ਤਾਂ ਫਿਰ ਬਾਹਰ ਮੀਂਹ ਪਈ ਜਾਂਦਾ ਸੀ, ਲੋਕ ਬਾਹਰ ਭੇਜਦੇ, ਅਤੇ ਇਸ ਕਰਕੇ ਉਹਨਾਂ ਨੇ ਉੱਥੇ ਹੀ ਜਿਵੇਂ ਸੱਪ ਵਾਂਗੂ ਵਾਲ ਖਾਂਦੀ ਲਾਈਨ ਬਣਾਤੀ ਸੀਗੀ। ਅਤੇ ਬਾਅਦ ਦੇ ਵਿੱਚ ਉਹਨਾਂ ਨੇ ਇੱਕੇ ਦਾ ਮੰਦਰ ਵੀ ਕਾਫੀ ਵਾੜ ਲਏ ਸੀਗੇ, ਅਤੇ ਫਿਰ ਉੱਥੇ ਵੀ ਲਾਈਨ ਇਸ ਤਰ੍ਹਾਂ ਹੀ ਬਣਾਤੀ ਤਾਂ ਕਿ ਲੋਕ ਭਿੱਜਣ ਨਾ। ਆਹ ਦੇਖੋ ਬਾਹਰ ਮੈਂ ਲਾਈਨ 'ਚ ਖੜ੍ਹੀ ਨੇ, ਪਿੱਛ ਬਾਹਰ ਮੀਂਹ ਪੈਣ ਲੱਗ ਗਿਆ ਸੀਗਾ, ਅਤੇ ਉਹਨਾਂ ਨੂੰ ਐਂ ਸੀ ਬਾਹਰ ਲੋਕ ਭਿੱਜੀ ਜਾਂਦੇ ਆ ਵੀ ਸਾਰੇ ਅੰਦਰ ਆ ਜਾਣ। ਅਤੇ ਇੱਥੇ ਲਾਈਨ ਤਾਂ ਬਹੁਤ ਲੰਬੀ ਸੀਗੀ, ਅਤੇ ਪਰ ਅਸੀਂ ਲਾਈਨ ਦੇ ਵਿੱਚ ਵਿੱਚ ਦੇਖਿਆ ਆਸੇ ਪਾਸੇ, ਪਰ ਪਤਾ ਨਹੀਂ ਲੱਗਿਆ ਸਾਨੂੰ 2 ਘੰਟੇ ਖੜ੍ਹਨ ਦਾ। ਵਿੱਚੋਂ ਵਿੱਚੋਂ ਬੈਠ ਜਾਂਦੇ ਸੀਗੇ, ਆਸੇ ਪਾਸੇ ਦੇਖ ਲੈਂਦੇ ਸੀ। ਅਤੇ ਇੱਥੇ ਦੇਖੋ ਹੁਣ ਬਿਲਕੁਲ ਨੇੜੇ ਆ ਗਏ, ਅਤੇ ਇੱਥੇ ਆ ਦੇਖੋ ਗੁਲੋਲਾ ਆ ਗਿਆ। ਇੱਥੇ ਪਾਣੀ ਦੇ ਵਿੱਚੋਂ ਮੈਂ ਵੀਡੀਓ ਬਣਾਈ ਸੀ, ਕਿਉਂਕਿ ਬਾਹਰ ਦਿਸ ਹੀ ਜਾਂਦਾ ਸੀ ਉਹ ਵੀ। ਹੁਣ ਅਸੀਂ ਕਾਫੀ ਨੇੜੇ ਪਹੁੰਚ ਚੁੱਕੇ ਸੀਗੇ, ਬਸ ਐਂ ਸੀ ਮੰਜ਼ਿਲ ਜਿਹੜੀ ਆ ਨੇੜੇ ਆ ਗਈ ਆ। ਖੁਸ਼ੀ ਵੀ ਸੀ ਕਿਉਂਕਿ ਇੰਨਾ ਚਿਰ ਖੜ੍ਹੇ ਖੜ੍ਹੇ ਦੇਖੋ ਫਿਰ ਵੀ ਆਪਾਂ ਬੋਰ ਹੋ ਜਾਂਦੇ ਹਾਂ, ਅਤੇ ਸਾਨੂੰ ਐਂ ਸੀ ਹੁਣ ਬਸ ਅਸੀਂ ਜਮ੍ਹਾਂ ਜਿਵੇਂ ਆਪਣੇ ਸਟੇਸ਼ਨ 'ਤੇ ਗੱਡੀ ਆਉਂਦੀ ਆ ਉਸੇ ਤਰ੍ਹਾਂ ਹੀ ਇੱਥੇ ਗੰਡੋਲਾ ਆਉਂਦੀਆਂ ਨੇ, ਅਤੇ ਫਿਰ ਲੋਕ ਉਹਦੇ ਵਿੱਚ ਜਿਵੇਂ 6 ਜਣੇ ਬੈਠ ਸਕਦੇ ਨੇ, ਅਤੇ ਫਿਰ ਉੱਥੇ ਜਾਣਗੇ। ਇਹਦੇ ਵਿੱਚ ਲਿਖਿਆ ਹੋਇਆ ਸੀ ਵੀ ਇੱਕ ਤਾਂ ਖੜ੍ਹੇ ਵੀ ਹੋਣਾ ਕਿਸੇ ਚੱਲਦੀ ਗੰਡੋਲਾ ਦੇ ਵਿੱਚ, ਅਤੇ ਸੀਟ ਨਹੀਂ ਬਦਲਣੀ ਆਪਣੀ, ਅਤੇ ਜਿਵੇਂ ਆਪਾਂ ਬੈਠ ਜਾਂਦੇ ਹਾਂ ਬਸ ਉਵੇਂ ਬੈਠੇ ਰਹਿਣਾ। ਅਤੇ ਇੱਕ ਵੀ ਜੇ ਤੁਸੀਂ ਪੈਨਕ ਨਾ ਹੋ, ਜੇ ਰਾਹ 'ਚ ਰੁਕ ਰੁਕ ਹੋਈ ਜਾਂਦੀ ਹੈ ਤਾਂ ਉਹਨਾਂ ਦੇ ਆਪੇ ਉਹ ਕਹਿੰਦੇ ਵੀ ਸਾਡੇ ਵੀ ਐਂ ਨਾ ਹੋਵੇ, ਘਬਰਾ ਜਾਓ ਵੀ ਰਸਤੇ ਦੇ ਵਿੱਚ ਰੁਕਦੀ। ਅਤੇ ਉਹਨਾਂ ਨੇ ਬਾਹਰ ਬੈਠੇ ਲਾਇਆ ਸੀਗਾ ਸਾਰਾ ਵੀ ਇਸ ਤਰ੍ਹਾਂ ਵੀ ਹੋ ਸਕਦਾ ਵੀ ਆਹ ਵੀ ਹੋ ਸਕਦਾ, ਕੁਛ ਘਬਰਾਉਣਾ ਨਹੀਂ। ਅਤੇ ਇੱਥੇ ਨਾਲ ਨਾਲ ਜਿਹੜੇ ਜਿਹੜੇ ਵੱਲੋਂ ਲਾ ਦਿਓ ਅਤੇ ਅਸੀਂ ਫਸਟ ਟਾਈਮ ਗੰਡੋਲਾ ਰਾਈਡ ਕੀਤੀ ਸੀ। ਪਹਿਲਾਂ ਅਸੀਂ ਮਸੂਰੀ ਕੀਤੀ ਸੀ, ਉਹ ਥੋੜ੍ਹੀ ਨਿੱਕੀ ਜਿਹੀ ਸੀ, ਓਪਨ ਸੀਗੀ ਉਹ, ਅਤੇ ਪਰ ਇਹ 15 ਮਿੰਟ ਦਾ ਰਸਤਾ ਸੀਗਾ। ਲੱਤਾਂ ਨੂੰ ਥੋੜ੍ਹਾ ਜਿਹਾ ਟਾਈਟ ਕਰ ਲਓ ਨਾ, ਥੱਲੇ ਸੀਟ 'ਤੇ ਐਂ ਹੱਥ ਪਾ ਸਕਦੇ ਜਿੱਦਾਂ ਬਾਹਲਾ ਲੱਗਦਾ ਤਾਂ ਸੀਟ 'ਤੇ। ਇੱਧਰ ਇੱਕ ਕੈਮਰਾ, ਉੱਧਰ ਫੜਾ ਇੱਕ ਕੈਮਰਾ, ਉੱਧਰ ਦੇ ਮੈਨੂੰ ਹਸਰਤ ਹਸਰਤ ਸਾਰਾ ਆਪਣੀ। ਆਈ ਵਿਲ ਮੇਕ ਇੱਕ ਉੱਧਰ ਬਣਾ ਲਓ, ਇੱਕ ਉੱਧਰ ਬਣਾ ਲਓ, ਤੈਨੂੰ ਖਤਮ ਹੋ ਜਾਊਗਾ। ਬਣਾਈ ਆ ਗੱਲ ਥੋੜੀ ਬੰਨੀ ਨਹੀਂ ਗਈ ਫਿਰ ਦੋਨਾਂ ਨੇ। ਹਾਂ ਤਾਂ ਬੰਨੀ ਨਹੀਂ ਗਈ। ਅੱਛਾ ਆ ਲਓ, ਕੀ ਆ, ਚਲੋ ਸੀਟ ਨਾ ਬਦਲਿਓ। ਨਹੀਂ ਨਹੀਂ ਸੀਟ ਤਾਂ ਕਹਦੇ ਹਸਤੇ ਫੋਨ ਬਦਲ ਗੰਡੋਲਾ ਰਾਈਡ ਮਜ਼ੇਦਾਰ ਐਂਜੋਏ ਕਰਦੇ ਇਸ ਵੇਰੀ ਵੇਟਿੰਗ ਵੇਟਿੰਗ ਬਹੁਤ ਜ਼ਿਆਦਾ ਵੇਟਿੰਗ ਤਾਂ 2 ਆਵਰਸ ਲੈਕਸਰ ਥਕਿੰਗ ਫੋਨ ਤੇ ਆਰਾਮ ਮੇਕ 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 ਮਾਈ ਹਸਰਤ
वेरी गुड इंग्लिश डर लगी देखो मेरी फोटो स्नैप हो जाएगी ऊपर नु जा रहे हैं आप ऊपर जाएंगे रोप वे से देखो पीछे रोप है आपके आपको भी देख रही होगी वेरी गुड डर लगता है ना ना बोल रहा राइट वेरी इंटरेस्टिंग यस यस प्लीज लाइक एंड सब्सक्राइब कसरत इज वेरी फीलिंग बैक साइड सी द व्यू नीचे देखो तो ऐसे कितना गहरा है ना ना थल्ले ना थल्ले थल्ले का व्यू दिखाई ऊपर ऊपर देखो नीचे ना देखो ओपन जी सी वड्डी सारी ते इन्नी घंट दा नहीं सी इहदा व्यू किसी साइड ते वधिया हुंदा मैनूं दे दे सरतों ओ खच्चरां नाल आया जड़ा हुंदे खच्चरां नहीं जांदियां तां तक बंद सी चलो असी हुण पहुंच चुके हैं गुलमर्ग ते इत्थे सीढ़ियां तो असी थल्ले उतरदे हां ते चलो आपां अगे देखदे हां इहदा नज़ारा किवें दा व्यू आ किस तरह दा बनिया होया है ते बहुत सोहना वैसे इत्थे आके तां इह मींह दा नज़ारा जरूर लिया पता नहीं किन्ने क वारी मींह आया ते पता नहीं किन्ने क वारी हटिया मिंट बाद धुप्प चढ़ जांदी सी मिंट च मींह आ जांदा सी मिंट च मौसम इस तरह बदलदा सी ओह सानूं ना ड्राइवर भी कहिंदा सीगा असीं कहा भी इन्ना तो धुप्प आ भी कोट की करने आ भी असीं तां भी ऐ चले जांदे ओह कहिंदे नहीं नहीं इत्थे तां बंबे दे फैशन वांगू मौसम बदलदा सी बड़े हस्से भी बंबे दा उन्हां ने बड़े वधिया यानी कि एग्जाम्पल दित्ती सी कहिंदे कहिंदे इत्थे तां बंबे दे फैशन वांगू मौसम बदलदा ते भी गड़े जिहनूं आपां कहिंदे पंजाबी च इह ਉਹ ਵੀ ਕਾਫੀ ਪੈਂਦੇ ਨੇ ਇੱਥੇ ਵਾਰੀ ਵਾਰੀ ਕਹਿੰਦੇ ਔਲੇ ਵੀ ਡਿੱਗਣ ਲੱਗ ਜਾਂਦੇ ਨੇ ਅਤੇ ਵਾਰੀ ਵਾਰੀ ਮੀਂਹ ਆਉਣ ਲੱਗ ਪੈਂਦਾ ਪਰ ਸਾਡੇ ਹੁੰਦਿਆਂ ਤਾਂ ਇਕੱਲਾ ਮੀਂਹ ਆਇਆ ਗੜੇ ਵਗੈਰਾ ਕੁਛ ਨਹੀਂ ਆਇਆ ਅਤੇ ਇਹ ਬੱਚਤ ਰਹਿ ਗਈ ਕਿਉਂ ਅਤੇ ਜ਼ਿਆਦਾ ਮੀਂਹ ਵੀ ਨਹੀਂ ਆਇਆ ਸਾਨੂੰ ਐਂ ਸੀ ਵੀ ਅਸੀਂ ਇੰਜੋਏ ਕਰ ਲਿਆ ਵੀ ਵਿੱਚੋਂ ਵਿੱਚ ਰੋਕ ਰੋਕ ਕੇ ਮੀਂਹ ਆਉਂਦਾ ਸੀ ਉਦੋਂ ਅਸੀਂ ਘੁੰਮ ਲੈਂਦੇ ਸੀਗੇ ਜਦੋਂ ਮੀਂਹ ਆਉਂਦਾ ਸੀ ਉਦੋਂ ਜਿਹੜੇ ਇੱਥੇ ਹੋਟਲ ਬਣੇ ਨੇ ਦੇਖੋ ਵਿੱਚ ਅਤੇ ਉੱਥੇ ਰੁਕ ਜਾਂਦੇ ਸੀ ਅਸੀਂ ਜਾਂਦਿਆਂ ਸਾਰ ਹੀ ਪਹਿਲਾਂ ਕਿਉਂਕਿ ਮੌਸਮ ਜਾਂਦਿਆਂ ਸਾਰ ਹੀ ਖਰਾਬ ਹੋ ਗਿਆ ਅਤੇ ਜਾਂਦਿਆਂ ਸਾਰ ਹੀ ਸਾਨੂੰ ਕੋਟ ਪਾਉਣੇ ਪੈ ਗਏ ਅਤੇ ਫਿਰ ਅਸੀਂ ਪਹਿਲਾਂ ਅਸੀਂ ਕਿਹਾ ਵੀ ਚਲੋ ਹੁਣ ਇੱਥੇ ਆ ਕੇ ਵੀ ਇੰਨਾ ਚਿਰ ਅਸੀਂ ਲਾਈਨ 'ਚ ਵੀ ਖੜ੍ਹੇ ਸੀ ਅਤੇ ਥੋੜ੍ਹਾ ਜਿਹਾ ਫਰੈਸ਼ ਹੋ ਜਾਂਗੇ ਅਤੇ ਪਹਿਲਾਂ ਆਪਾਂ ਐਂ ਕਰਦੇ ਹਾਂ ਵੀ ਪਹਿਲਾਂ ਆਪਾਂ ਚਾਹ ਹੀ ਪੀ ਲੈਂਦੇ ਹਾਂ ਚਾਹ ਪੀ ਕੇ ਥੋੜ੍ਹਾ ਜਿਹਾ ਅਤੇ ਨਾਲੇ ਉਦੋਂ ਨੂੰ ਸ਼ਾਇਦ ਮੀਂਹ ਰੁਕ ਜੇ ਅਤੇ ਉਹ ਜਿਹੜਾ ਟਾਈਮ ਆ ਆਪਾਂ ਸੇਵ ਕਰਾਂਗੇ ਮੀਂਹ ਪੈਂਦਾ ਪੈਂਦਾ ਆਪਾਂ ਚਾਹ ਵਗੈਰਾ ਪੀ ਲੈਂਦੇ ਹਾਂ ਅਤੇ ਇੱਥੇ ਅਸੀਂ ਸਿੱਧੇ ਪਹਿਲਾਂ ਉੱਥੋਂ ਆਏ ਅਤੇ ਫਿਰ ਅਸੀਂ ਸਿੱਧੇ ਹੋਟਲ 'ਚ ਹੀ ਚੱਲੇ ਗਏ ਅਤੇ ਸਾਨੂੰ ਆਏ ਸੀ ਵੀ ਜੇ ਆ ਵੇਖੋ ਜਿਹੜੇ ਉੱਧਰੋਂ ਜਾਂਦੇ ਆਉਣ ਦੋਨਾਂ 'ਤੇ ਲਾਈਨਾਂ ਲੱਗ ਜਾਂਦੀਆਂ ਉੱਧਰੋਂ ਕੋਈ ਇੱਧਰੋਂ ਜਾਂਦੇ ਨੇ ਕਈ ਉੱਧਰੋਂ ਆਉਂਦੇ ਨੇ ਕਈ ਇੱਥੇ ਸਟੇ ਵੀ ਕਰਦੇ ਨੇ ਅਤੇ ਵਧੀਆ ਬਣਿਆ ਹੋਇਆ ਸੀ ਉੱਧਰ ਰਹਿਣ ਵਾਸਤੇ ਵੀ ਜਿੱਥੋਂ ਆਪਾਂ ਰਸਤੇ 'ਚ ਤੁਰ ਕੇ ਆਏ ਸੀ ਨਾ ਰਸਤੇ ਦੇ ਵਿੱਚ ਹੋਟਲ ਵਧੀਆ ਬਣੇ ਹੋਏ ਸੀਗੇ ਅਤੇ ਹੱਟ ਵਗੈਰਾ ਵੀ ਬਣੀਆਂ ਹੁੰਦੀਆਂ ਨੇ ਇੱਥੇ ਹੱਟ ਵੀ ਮਿਲ ਜਾਂਦੀਆਂ ਨੇ ਅਤੇ ਇਸ ਤਰ੍ਹਾਂ ਨਾਲ ਲੋਕ ਇੱਥੇ ਸਟੇ ਵੀ ਕਰਦੇ ਨੇ ਆ ਕੇ ਅਤੇ ਬਹੁਤ ਵਧੀਆ ਵਿਊ ਬਣਿਆ ਸੀ ਆਸੇ ਪਾਸੇ ਬਹੁਤ ਵਧੀਆ ਲੱਗਿਆ ਅਤੇ ਹੁਣ ਅਸੀਂ ਕਾਫੀ ਯਾਨੀ ਕਿ ਉੱਥੋਂ ਆਪਾਂ ਨੂੰ ਕਾਫੀ ਤੁਰਨਾ ਪੈਂਦਾ ਇੰਨਾ ਨਹੀਂ ਤੁਰਨਾ ਪੈਂਦਾ ਵੀ ਚੱਲ ਆਪਾਂ ਦੇਖਦੇ ਦੇਖਦੇ ਗਰਾਊਂਡ ਕਾਫੀ ਵੱਡੇ ਵੱਡੇ ਨੇ ਅਤੇ ਇੱਥੇ ਦੇਖੋ ਲੋਕ ਇੰਜੋਏ ਕਰੀ ਜਾਂਦੇ ਸੀ ਕੋਈ ਫੋਟੋ ਖਿਚਾਈ ਜਾਂਦਾ ਸੀਗਾ ਸਾਰੇ ਮਸਤ ਸੀ ਆਪਣੇ ਆਪ ਵਿੱਚ ਅਤੇ ਇੱਧਰ ਗੰਡੋਲਾ ਰਾਈਡ ਵੇਖੋ ਉੱਪਰੋਂ ਇਹ ਮੈਂ ਕਪਲ ਨੂੰ ਦੱਸੀ ਜਾਂਦੀ ਸੀ ਇਹ ਗੰਡੋਲਾ ਜਿਹੜੀਆਂ ਰਸਤੇ 'ਚ ਰੁਕੀਆਂ ਹੋਈਆਂ ਨੇ ਵੀ ਉਹਨਾਂ ਨੇ ਤਾਂ ਹੀ ਲਿਖਿਆ ਸੀ ਪੈਨਿਕ ਨਾ ਹੋ ਜੇ ਤੁਸੀਂ ਰੁਕ ਵੀ ਜਾਂਦੀਆਂ ਤਾਂ ਉਹਨਾਂ ਦੇ ਆਪੇ ਜਿਹੜੇ ਚੈੱਕ ਕਰਨ ਵਾਲੇ ਗੰਡੋਲਾ ਆਪੇ ਆਉਂਦੇ ਨੇ ਅਤੇ ਇਹ ਅਸੀਂ ਹੁਣ ਜਾ ਰਹੇ ਹਾਂ ਉੱਧਰ ਹੀ ਜਿੱਧਰ ਹੋਟਲ ਆ ਉੱਪਰ ਦੇਖੋ ਹਸਰਤ ਦੀਦੀ ਪਿੱਛੇ ਸੀਗੇ ਮਨਪ੍ਰੀਤ ਨੇ ਪਾ ਲਿਆ ਕੋਟ ਕਿਉਂਕਿ ਮੀਂਹ ਆਉਣ ਲੱਗ ਗਿਆ
ਤੇ ਮੇਰੇ ਹੱਥ 'ਚ ਕੈਮਰਾ, ਮੈਂ ਵੀ ਕੈਮਰਾ ਬੰਦ ਕਰਕੇ ਹੁਣ ਕੋਟ ਪਾਊਂਗੀ ਅਤੇ ਮੈਨੂੰ ਐਸੀ ਵੀ ਸਾਈਡ 'ਤੇ ਵਾਲਾ ਵਿਊ ਜਿਹੜਾ ਤੁਹਾਨੂੰ ਦਿਖਾ ਦਾਂ ਆਸੇ ਪਾਸੇ। ਚਲੋ ਵੀ ਅਸੀਂ ਹੁਣ ਪਹੁੰਚ ਗਏ ਹੋਟਲ 'ਚ। ਚਾਹ ਦਾ ਔਡਰ ਅਸੀਂ ਦੇ ਤਾ ਸੀ ਅਤੇ ਮੈਂ ਕਿਹਾ ਉਨ੍ਹਾਂ ਚਿਰ ਮੀਂਹ ਥੋੜ੍ਹਾ ਜਿਹਾ ਘੱਟ ਗਿਆ ਸੀਗਾ, ਮੈਂ ਫਿਰ ਬਾਹਰ ਆ ਗਈ। ਮੈਨੂੰ ਐਂ ਸੀਗਾ ਵੀ ਚਲੋ ਉੱਥੇ ਬੈਠਣ ਦਾ ਤਾਂ ਕੋਈ ਫਾਇਦਾ ਨਹੀਂ, ਆਪਾਂ ਬਾਹਰ ਦੇਖਦੇ ਹਾਂ ਅਤੇ ਬਾਹਰ ਇੰਜੋਏ ਕਰਦੇ ਹਾਂ ਅਤੇ ਕੁਦਰਤ ਆਸੇ ਪਾਸੇ ਦੇਖਦੇ ਹਾਂ ਕਿੰਨਾ ਸੋਹਣਾ ਵਿਊ ਆ। ਅਤੇ ਮੇਰਾ ਜੀ ਨਹੀਂ ਸੀ ਕਰਦਾ ਵੀ ਉੱਥੇ ਅੰਦਰ ਜਾ ਕੇ ਬੈਠਾਂ, ਅਤੇ ਮੌਸਮ ਵੀ ਵਧੀਆ ਸੀਗਾ। ਅਤੇ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਜਿੱਥੇ ਅਸੀਂ ਰੁਕੇ ਸੀ। ਇੱਥੇ ਨਾ ਜਿਵੇਂ ਟੈਂਟ ਟਾਈਪ ਹੀ 3-4-5 ਬਣੇ ਹੋਏ ਸੀਗੇ ਹੋਟਲ, ਜਿਹਦੇ 'ਚ ਚਾਹ ਵਗੈਰਾ ਆਪਾਂ ਮੈਗੀ ਸਭ ਕੁਛ ਮਿਲਦਾ ਸੀ, ਪਕੌੜੇ ਵਗੈਰਾ। ਅਸੀਂ ਵੀ ਉੱਥੇ ਚਾਹ, ਪਕੌੜੇ ਅਤੇ ਮੈਗੀ ਔਡਰ ਕੀਤੀ। ਮੈਂ ਕਿਹਾ ਚਲੋ ਜਿੰਨਾ ਚਿਰ ਬਣਦੇ ਆ ਅਤੇ ਉਨਾ ਚਿਰ ਮੈਂ ਤੁਹਾਨੂੰ ਬਾਹਰ ਘੁਮਾ ਲਿਆ ਹੁੰਦੀ, ਅਤੇ ਹੁਣ ਮੈਂ ਫਿਰ ਅੰਦਰ ਆ ਗਈ। ਮੀਂਹ ਰੁਕ ਗਿਆ ਖੜਾ ਹੋ ਕੇ ਬਣਾ ਸਵਾਲ ਬਹਿ ਨਾ ਤਿਲਕੇ ਨਾ ਜਾਈ ਹੰਤਰੀ ਤੇ ਤੂੰ ਮੇਰੇ ਖੜਦੇ ਖੜੇ ਨਹੀਂ ਫੋਟੋ ਪਰ ਬਾਹਰ ਅੰਦਰ ਹੀ ਪਕੌੜੇ ਵੀ ਆਏ ਗਰਮ ਗਰਮ ਚਾਹ ਕੇ ਬਸ ਫੋਟੋ ਕਰੋ ਸਾਰੇ ਪੀ ਲੈ ਰਹੇ ਚਾਹ ਅਤੇ ਪਕੌੜੇ ਸਾਡੇ ਲੇਟ ਹੋ ਗਏ। ਪਕੌੜੇ ਸਾਡੇ ਪਹਿਲਾਂ ਪਿੱਛੋਂ ਆਉਣਗੇ, ਚਾਹ ਅਸੀਂ ਪਹਿਲਾਂ ਪੀਵਾਂਗੇ ਅਤੇ ਮੈਗੀ ਵੀ ਨਹੀਂ ਅਜੇ ਆਈ। ਆਹ ਦੇਖੋ ਪਹਾੜਾਂ ਦੀ ਮੈਗੀ ਪਕੌੜੇ 4 ਰੁਪਏ ਦੇ, ਪਹਾੜਾਂ ਦੀ ਮੈਗੀ ਸੌਸ ਨਹੀਂ ਹੁੰਦੀ, ਠੰਡੀ ਹੋ ਜਾਂਦੀ ਗਰਮ। ਸਾਡੇ ਆ ਗਏ ਪਕੌੜੇ, ਹਸਰਤ ਦੀ ਆ ਗਈ ਸੀ ਮੈਗੀ, ਹੁਣ ਚਾਹ ਸਾਡੀ ਖਤਮ ਹੋ ਗਈ, ਹੁਣ ਅਸੀਂ ਖਾਣ ਲੱਗੇ ਹਾਂ ਪਕੌੜੇ। ਬਾਰਿਸ਼ ਵਾਲਾ ਮੌਸਮ ਫਿਰ ਹੋ ਗਿਆ ਬਹੁਤ ਜ਼ਿਆਦਾ। ਕੋਟ ਅਸੀਂ ਉੱਥੇ ਲਾਏ ਸੀ, 5-7 ਮਿੰਟ ਬਾਅਦ ਹੀ ਬਾਰਿਸ਼ ਆ ਜਾਂਦੀ ਹੈ। ਥੋੜ੍ਹੇ ਜਿਹੇ ਅਸੀਂ ਪਿਕਸ ਲਈਆਂ, ਉਦੋਂ ਬਾਅਦ ਫਿਰ ਬਾਰਿਸ਼ ਵਾਲਾ ਹੀ ਮੌਸਮ ਹੋ ਗਿਆ। ਮੌਸਮ ਬਹੁਤ ਜਲਦੀ ਬਦਲ ਜਾਂਦਾ ਇੱਥੇ, ਕਦੇ ਮੀਂਹ ਪੈ ਜਾਂਦਾ, ਕਦੇ ਧੁੱਪ ਚੜ੍ਹ ਜਾਂਦੀ ਹੈ, ਫਿਰ 5 ਮਿੰਟ ਬਾਅਦ ਮੀਂਹ ਆ ਜਾਂਦਾ। ਇਹ ਸਾਡਾ ਹੈ ਫੋਟੋਗ੍ਰਾਫਰ, ਦੇਖੋ ਬਹੁਤ ਹੀ ਵਧੀਆ ਇਹਨੇ ਫੋਟੋ ਖਿੱਚੀਆਂ ਸਾਡੀਆਂ, ਕਿਉਂਕਿ ਫੈਮਿਲੀ ਵਿੱਚ ਫੋਟੋ ਖਿੱਚਣ ਵਾਸਤੇ ਸਾਡੇ ਕੋਲ ਕੋਈ ਨਹੀਂ ਸੀ, ਗਾਈਡ ਅਸੀਂ ਲਿਆ ਨਹੀਂ ਸੀਗਾ। ਉਹ ਦੇਖੋ ਉਹ ਦੇਖੋ ਉਹ ਕਿੰਨੇ ਭੱਜ ਕੇ ਸਾਰੇ, ਹਾਂ ਜ਼ਿਆਦਾ ਦੂਰ ਨਾ ਜਾਇਓ ਮੀਂਹ ਆਉਣ ਵਾਲਾ ਹੈ।
बदल देखो देखो किन्ना बदल है किधर गए कपल आदि जाते चल चलो उधर जाने आप हाँ फिर उ करा लो डॉलर होते लाइन च खड़े ਇੱਥੇ ਲੋਕੇਸ਼ਨ 'ਚ ਕਰੀ ਸੀ ਆਪਾਂ ਫੋਟੋ ਚਲੋ ਜੀ ਅਸੀਂ ਹੁਣੇ ਗੁਲਮਾਰਗ ਘੁੰਮ ਲਿਆ ਸਾਰਾ ਅਤੇ ਹੁਣ ਅਸੀਂ ਫਿਰ ਲਾਈਨ ਦੇ ਵਿੱਚ ਲੱਗਦੇ ਹਾਂ ਉੱਧਰ ਵਾਪਸ ਜਾਣ ਵਾਸਤੇ ਅਤੇ ਸਾ ਕਿਉਂਕਿ ਇੱਥੇ ਫਿਰ ਵਾਪਸੀ ਤਾਂ ਫਿਰ ਲੰਬੀ ਲਾਈਨ ਹੋ ਜਾਂਦੀ ਹੈ ਪਰ ਸਾਨੂੰ ਓਨਾ ਚਿਰ ਨਹੀਂ ਰੁਕਣਾ ਪਿਆ ਇਹ ਸਾਨੂੰ ਵੀ ਮੈਨੂੰ ਲੱਗਦਾ ਉਹ ਮਸਾਂ 20-25 ਮਿੰਟ 'ਚ ਹੀ ਸਾਨੂੰ ਇੱਧਰੋਂ ਗੋਂਡੋਲਾ ਮਿਲ ਗਈ ਸੀਗੀ ਅਤੇ ਸਾਨੂੰ ਇਹ ਨਹੀਂ ਹੈਗਾ ਵੀ ਆਪਾਂ ਬਾਹਲਾ ਟਾਈਮ ਹੀ ਲਾਈਨ ਦੇ ਵਿੱਚ ਲੱਗਣਾ ਪਿਆ ਮੌਸਮ ਠੰਡਾ ਸੀ ਪਤਾ ਨਹੀਂ ਲੱਗਿਆ ਅਤੇ ਅਸੀਂ ਕਿਉਂਕਿ ਫਿਰ ਇਸੇ ਦਿਨ ਅਸੀਂ ਫਿਰ ਐਂ ਸੀ ਵੀ ਅੱਗੇ ਸ਼੍ਰੀਨਗਰ ਵੀ ਜਾਣਾ ਸੀਗਾ ਸਟੇ ਸ਼੍ਰੀਨਗਰ ਕਰਨੀ ਸੀ ਅਤੇ ਸਾਨੂੰ ਐਂ ਸੀਗਾ ਵੀ ਰਸਤੇ ਦੇ ਵਿੱਚ ਮੈਨੂੰ ਐਂ ਸੀਗਾ ਵੀ ਹਨੇਰਾ ਨਾ ਹੋਵੇ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ ਹੁੰਦਾ ਰਸਤੇ ਤੋਂ ਵੀ ਲਾਈਟਾਂ ਲੂਟਾਂ ਨਾ ਚੱਲਣ ਅਤੇ ਰਸਤੇ ਦੇ ਵਿੱਚ ਵੀ ਸਾਰਾ ਰਸਤੇ ਮੀਂਹ ਪਈ ਗਿਆ ਇੰਨਾ ਸੋਹਣਾ ਮੌਸਮ ਰਿਹਾ ਇੰਨਾ ਇੰਜੋਏ ਕੀਤਾ ਨਾ ਬਹੁਤ ਜ਼ਿਆਦਾ ਇੰਜੋਏ ਕੀਤਾ ਅਤੇ ਇੱਧਰ ਦੀਦੀ ਅਤੇ ਭਾਬੀ ਜੀ ਪਿੱਛੇ ਨੇ ਅਤੇ ਮੈਂ ਅੱਗੇ ਅੱਗੇ ਜਾਈ ਜਾਂਦੀ ਸੀ ਅਤੇ ਇਹ ਹੁਣ ਆਪਾਂ ਜਿਵੇਂ ਉੱਧਰੋਂ ਤੁਰ ਕੇ ਆਏ ਸੀ ਹੁਣ ਫਿਰ ਵਾਪਸੀ ਅਤੇ ਆਪਾਂ ਫਿਰ ਉੱਥੇ ਲਾਈਨ ਤੱਕ ਜਾਂਦੇ ਹਾਂ ਅਤੇ ਫਿਰ ਦੇਖਦੇ ਹਾਂ ਵੀ ਲਾਈਨ ਇੰਨੀ ਨਹੀਂ ਸੀ ਲਾਈਨ ਲੱਗੀ ਹੋਈ ਫਿਰ ਵੀ ਪਰ ਲਾਈਨ ਸੀਗੀ ਦੇਖੋ ਇੰਨੀ ਕੁ ਲਾਈਨ ਸੀ ਸਾਡੀ ਬੱਸ ਅਤੇ ਹੁਣ ਅਸੀਂ ਥੋੜ੍ਹਾ ਚਿਰ ਇੱਥੇ ਮੀਂਹ ਉੱਪਰੋਂ ਕਿੰਨਾ ਸੋਹਣਾ ਡਿੱਗੀ ਜਾਂਦਾ ਸੀ ਮੈਂ ਅਤੇ ਬ੍ਰਦਰ ਦੀ ਫੋਟੋ ਇੱਥੇ ਫੋਟੋ ਕਰਵਾਉਣ ਲੱਗ ਗਏ ਅਤੇ ਇੱਧਰੋਂ ਵੀ ਵੇਖੋ ਵਿਊ ਕਿੰਨਾ ਸੋਹਣਾ ਉੱਪਰ ਅਸਮਾਨ ਕਿੰਨਾ ਸੋਹਣਾ ਹੈ ਅਤੇ ਐਂ ਲੱਗਦਾ ਸੀ ਜਦੋਂ ਇੱਧਰ ਬਾਹਰ ਜਾਗਦੇ ਸੀਗੇ ਤਾਂ ਐਂ ਲੱਗਦਾ ਸੀ ਵੀਡੀਓ ਬਣਾ ਲਓ ਅਤੇ ਚਲੋ ਵੇਖੋ ਫਿਰ ਵਾਪਸੀ ਤੇ ਅਨਿਲ ਬਾਰਿਸ਼ ਤਾਂ ਪਈ ਜਾਂਦੀ ਹਾਂਜੀ ਵਾਪਸੀ ਤੇ ਚਲੋ ਕੋਈ ਚਲੋ ਮੈਂ ਆ ਕੇ ਦੱਸ ਦੇ ਜਦ ਪਹੁੰਚ ਗਏ ਠੀਕ ਨਹੀਂ ਗੋਲੇ ਨਹੀਂ ਸੀ ਮੀਂਹ ਸੀਗਾ ਬਸ ਕਦੇ ਆ ਜਾਂਦਾ ਸੀ ਕਦੇ ਰੁਕ ਜਾਂਦਾ ਸੀ ਮੀਂਹ ਆਇਆ ਦੋ ਤਿੰਨ ਅੱਛਾ ਨਹੀਂ ਨਹੀਂ ਤਿੰਨ ਗੋਲੇ ਤਾਂ ਨਹੀਂ ਸਰ ਮੀਂਹ ਸੀਗਾ ਰਾਈਡ ਕਰਨੀ ਹਸਰਤ ਤੇ ਕਪਲ ਨੇ ਰਾਈਡ ਕੀਤੀ ਸੀ ਅਸੀਂ ਨਹੀਂ ਕੀਤੀ ਅਸੀਂ ਤਾਂ ਗੱਡੀ ਤੇ ਗੱਡੀ ਬੁਲਾ ਲਈ ਸੀ ਕਿ ਅਸੀਂ ਤਾਂ ਉਹਦੇ 'ਤੇ ਚਲੇ ਗਏ ਸੀਗੇ ਜਿੱਥੋਂ ਆਪਾਂ ਕੋਟ ਲਏ ਨੇ ਇਹ ਵੀ ਉੱਥੋਂ ਤੱਕ ਲੈ ਕੇ ਜਾਣਗੇ ਜਿੱਥੋਂ ਆਪਾਂ ਕੋਟ ਲਏ ਨੇ ਅਤੇ ਇਹਨਾਂ ਨੇ ਵੀਡੀਓ ਸਿੱਧੀ ਬਣਾ ਲਈ ਅਤੇ ਇਸ ਕਰਕੇ ਮੈਂ ਥੋੜ੍ਹਾ ਟਰਨ ਕਰਕੇ ਥੋੜ੍ਹਾ ਜਿਹਾ ਇਹਦੇ ਵਿੱਚ ਕਲਿੱਪ ਪਾਤੇ ਜਾ ਕੇ ਯਾਦਗਾਰ ਰਹਿੰਦੀ ਹੈ ਵੀ ਇੱਥੇ ਕਪਲ ਨੇ ਅਤੇ ਹਸਰਤ ਨੇ ਰਾਈਡ ਕੀਤੀ ਸੀ ਮੋਟਰਸਾਈਕਲ ਸੀ ਸਕੂਟਰ ਸੀ ਕਹਿੰਦੇ ਪਤਾ ਨਹੀਂ ਉਹਨੂੰ ਕਿਹੜੀ ਰਾਈਡ ਆ ਉਹ ਮੈਨੂੰ ਯਾਦ ਨਹੀਂ
कुछ भी सीगा तुसी दस दिओ कमेंट च जिन्नू पता है। तो ये असी नहीं करी है, सिर्फ कपल तो हसरत नहीं करी सी, असी तो गड्डी ते ही आ गए सीगे उत्थों तक। तो मीह पई जांदा सीगा, मैनू असी भेज जाऊंगे, इन्होंने मीह दे विच ही राइड कीती। तो चलो भी हुण वापसी चल पी, तो देखो मीह अजे तक भी बहुत तेज आ गड्डी दे विच। तो व्यू बाहरला बहुत सोहना, मैं तुहानू हुण बाहरला व्यू दिखाउनी आ। सामने देखो किन्ना सोहना व्यू आ, जी लग जाता सी इत्थे वापस जाण नू, ऐ लगदा सीगा वी वापस ना जाइए इत्थे ही रहिए, क्योंकि इन्नी गर्मी चों आए सी ते मौसम बहुत ठंडा सीगा। ते बहुत वधिया बहुत इंजॉय कीता सी। ते इधर वेखो सारे गड्डी दे विच बैठे आ ते मौसम दा आनंद लै रहे ने। फिर असी रस्ते दे विच भुख भी लग गई सी, ते असी सोचा सी जिथे भी कोई चीज़ आऊगी तो असी वो खरीदांगे। ते रस्ते दे विच आए फ्रूट, ड्राई फ्रूट खाओ, इत्थे ड्राई फ्रूट सस्ते ने, अखरोट, बदाम, काजू, पिस्ता।